हाल विच विराजमान सत्कारयोग बाबा जी प्रिंसीपल सर ते मेरे विद्यार्थी साथियों, वाहिगुरु जी का खालसा वाहिगुरु जी की फतेह। अज आपां इत्थे कैंप दे विच इकट्ठे होए हाँ, सो लड़ीवार अनुसार पहला विशा आरंभ होने जा रहा है। आरंभ दे विच जपजी साहब बाणी दी विचार आरंभ होने लगी है। रोजाना ही आपां जपजी साहब बाणी दा जाप करते हाँ, नहीं तो लगभग जिन्हें इत्थे बैठे ने सारिया ने सुनिया जरूर होगा, पर यह बाणी का महात्म किन्ना है। तो इस बाणी दे विच धन गुरु नानक देव महाराज जी ने किन्नी अगमी बाणी दे इस बाणी दे विच किन्ने अगमे विचार उस अकाल पुरख वाहिगुरु की सिफत ते संसार दीआं समस्यावां जिन्नियां भी समस्यावां ने उंदा एक हल एक निचोड़ कढ के रख्या। सो विचार आरंभ करन तो पहला जेकर आपां कुछ भूमिका दे तौर ते वेखीए तां धन गुरु अंगद देव महाराज जी दे सलोक तों विचार आरंभ करदे आं। महाराज ने बाणी विच फरमाया, जिन्नी चलन जाणिया से क्यों करें विथार, कि जिन्हां ने संसार उत्ते यह वेख लिया कि इतों चले जाना है सरां दे विच, जिद्दां तुसीं आण के हुण रुके जे ते पता है कि जदों सरां च आउणा सी उस आउण तों पहलां पता सी कि किन्ने दिनां वास्ते रुकना है, उस तों बाद चले जाना है। ते महाराज ने एक यात्री दी उदाहरण दिंदिआं फरमाया कि जिहड़ा चंगा यात्री है ना, उन्हूं पता है कि अज रात इत्थे रुकिआ ते सवेरे तुरना है, ते तुरन की तैयारी वह पहला करता है। सौण तो पहला वह तुरन की तैयारी करता है कि सवेरे तुरन लग्या मुश्किल ना आवे, कोई समान रह ना जाए। फिर महाराज कहते कि जिहड़े मनमुख ने वह सरां विच रह के रात नूं सौण तो पहला सारा कमरा सजाउण लग पैंदे ने, ते सवेरे उन्हां नूं जदों जाण दी वारी आउंदी है ते उदों उन्हां नूं पता नहीं लगता कि हुण करिए की। ते उस तरह आपां संसार ते आए हाँ, कोई संसार ते 10 साल वास्ते आया है, कोई 20 वास्ते, कोई 50 वास्ते, कोई 70 वास्ते, पर आया कुछ सीमित समय वास्ते है। ते उस सीमित समय के दौरान इस संसार ते विचरना किदा है, इस संसार ते साडा आचार की होवे, किव सचियारा होई है। जिहड़ा बाणी दे विच गुरमत दा जिहड़ा पहला प्रश्न है ना, किव सचियारा होई है, वह साडे जीवन का भी पहला मनोरथ होना चाहिए कि संसार ते कुछ समय वास्ते हाँ। कोई लम्मा समा हो सकता किसी का थोड़ा हो सकता है, पर कोई सदा वास्ते नहीं। ते किव सचियारा हुई है, ते साडा रोजाना नितनेम दे विच अरदास दे विच सारे गुरु घरां दे अरदास दे अखीर ते एक श्लोक एक दोहरा बोलिया जाता कि नानक नाम चढ़दी कला तेरे भाणे सरबत दा भला। उस सरबत दा भला किवें करना है, क्योंकि जेहो जी साडे मना दे हालात ने मनमुख दी जिहड़ी दशा हुंदी है ना, उह तां आपदे परिवार तों भी किसे मौके ईरखा करन लग पैंदा है। ते जेकर आपां भिन्नता देखिए संसार दे विच तां धर्मां दे तौर ते देखिए ते किन्ने धर्म ने, जेकर जाति दे तौर ते देखिए ते किन्नियां जातियां ने, ਕਿਹੜੇ ਵਿਸ਼ੇ ਤੇ ਵੰਡ ਕਰਕੇ ਦੇਖੀਏ ਉਹਨਾਂ ਵਿਸ਼ਿਆਂ ਦਾ ਕੋਈ ਅੰਤ ਹੀ ਨਹੀਂ ਰਹਿ ਜਾਂਦਾ, ਉਹਨਾਂ ਵਿੱਚ ਭਿੰਨਤਾ ਦੀ ਕੋਈ ਜੇਕਰ ਅੱਖਰਾਂ ਦੇ ਵਿੱਚ ਗਿਣ ਕੇ ਵੇਖੀਏ ਤੇ ਉਹ ਅੱਖਰਾਂ ਵਿੱਚ ਆ ਹੀ ਨਹੀਂ ਸਕਦਾ, ਇੰਨੀ ਭਿੰਨਤਾ ਹੈ ਸੰਸਾਰ ਦੇ। ਤੇ ਸਰਬੱਤ ਦਾ ਭਲਾ ਇਹ ਗੁਰੂ ਨਾਨਕ ਜੀ ਦਾ ਸਿਧਾਂਤ ਹੈ, ਸਰਬੱਤ ਦਾ ਭਲਾ ਐਵੇਂ ਨਹੀਂ ਹੋ ਸਕਦਾ। ਆਪਾਂ ਜੇਕਰ ਸਿੱਖ ਆਪਣੀ ਜੇਕਰ ਅਰਦਾਸ ਹੁੰਦੀ ਨਾ ਕਿ ਸਿੱਖ ਦਾ ਭਲਾ, ਮੁਸਲਮਾਨਾਂ ਦੀ ਅਰਦਾਸ ਹੋਵੇ ਮੁਸਲਮਾਨ ਦਾ ਭਲਾ, ਈਸਾਈਆਂ ਦੀ ਅਰਦਾਸ ਹੋਵੇ ਈਸਾਈਆਂ ਦਾ ਭਲਾ, ਉਹ ਫਿਰ ਈਰਖਾ ਆ ਜਾਂਦੀ ਹੈ। ਉਹ ਈਰਖਾ ਦੇ ਨਾਲ ਜੀਵਨ ਮਨੋਰਥ ਜਿਹੜਾ ਹੈ ਉਹ ਸਫਲ ਨਹੀਂ ਹੋਣਾ। ਜੀਵਨ ਮਨੋਰਥ ਜੋ ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੱਸਿਆ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਕਿ ਸਿੱਖ ਦਾ ਜਿਹੜਾ ਫਰਜ਼ ਹੈ ਉਹ ਸਰਬੱਤ ਦਾ ਭਲਾ ਕਰਨਾ ਹੈ। ਉਹਦੇ ਵਿੱਚ ਇਕੱਲੇ ਇਨਸਾਨ ਨਹੀਂ ਆਉਂਦੇ,
ਉਹਦੇ ਵਿੱਚ ਪੌਣ ਪਾਣੀ ਬਸੰਤਰ ਵੀ ਹੈ, ਉਹਦੇ ਵਿੱਚ ਕੁਦਰਤ ਵੀ ਹੈ, ਉਹਦੇ ਵਿੱਚ ਰੁੱਖ ਵੀ ਨੇ, ਜਾਨਵਰ ਵੀ ਨੇ, ਉਹ ਵੀ ਜਾਨਵਰ ਨੇ ਜਿਹੜੇ ਸਾਨੂੰ ਦਿਖਾਈ ਵੀ ਨਹੀਂ ਦਿੰਦੇ, ਹਵਾ ਵੀ ਉਹਦੇ ਵਿੱਚ ਆ ਜਾਂਦੀ ਹੈ। ਅਤੇ ਇਹਨਾਂ ਸਭ ਦਾ ਭਲਾ ਸਿੱਖ ਦੀ ਡਿਊਟੀ ਲਾਈ ਹੈ ਗੁਰੂ ਨਾਨਕ ਜੀ ਨੇ ਕਿ ਸਭ ਦਾ ਭਲਾ ਕਰਨਾ, ਅਤੇ ਉਹ ਭਲਾ ਕਿੱਦਾਂ ਹੋਵੇਗਾ ਮਹਾਰਾਜ ਨੇ ਬਾਣੀ ਵਿੱਚ ਦੱਸਿਆ। ਕਿਉਂਕਿ ਧਰਮ ਇਕੱਲਾ ਬਾਹਰੀ ਪਹਿਰਾਵਾ ਨਹੀਂ ਹੁੰਦਾ, ਗੁਰੂ ਨਾਨਕ ਦੇਵ ਜੀ ਨੇ ਬਾਹਰੀ ਪਹਿਰਾਵੇ ਨੂੰ ਮਹਾਨਤਾ ਦਿੱਤੀ ਨਹੀਂ ਜਿੰਨਾ ਚਿਰ ਅੰਦਰ ਕੁਝ ਨਹੀਂ ਹੈਗਾ। ਜਦੋਂ ਮਹਾਰਾਜ ਫਰਮਾਉਂਦੇ ਨੇ ਕਿ ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ, ਜਦੋਂ ਗਾ ਯੋਗੀਆਂ ਦੀ ਗੱਲ ਆਉਂਦੀ ਹੈ ਤੇ ਮਹਾਰਾਜ ਮੁੰਦਾ ਸੰਤੋਖ ਸਰਮ ਪਰ ਝੋਲੀ ਧਿਆਨ ਕੀ ਕਰੇ ਬਿਭੂਤ। ਉਹ ਜੇਕਰ ਯੋਗੀਆਂ ਨੂੰ ਉਪਦੇਸ਼ ਕਰਦੇ ਪਏ ਨੇ ਉਹ ਯੋਗੀਆਂ ਵਾਸਤੇ ਨਹੀਂ, ਉਹ ਸਾਰਿਆਂ ਵਾਸਤੇ ਹੈ ਕਿ ਸੱਤ ਸੰਤੋਖ ਦੇ ਜਿਹੜੇ ਗੁਣ ਨੇ, ਧਰਮ ਧਰਮ ਅਤੇ ਦਇਆ ਦਾ ਜਿਹੜੇ ਗੁਣ ਹੈ ਉਹ ਸਾਰਿਆਂ ਵਿੱਚ ਹੋਣਗੇ ਅਤੇ ਫਿਰ ਹੀ ਸੰਸਾਰ ਦਾ ਸਰਬੱਤ ਦਾ ਭਲਾ ਹੋਵੇਗਾ। ਸੋ ਇਸ ਤਰ੍ਹਾਂ ਇਸ ਬਾਣੀ ਤੋਂ ਪੜ੍ਹਨ ਦਾ ਆਸ਼ਾ ਕੀ ਹੈ ਕਿ ਅਸੀਂ ਸਿੱਖਣਾ ਕੀ ਹੈ, ਉਹ ਕਿਵ ਸਚਿਆਰਾ ਹੋਈ ਹੈ ਕਿ ਸਾਡਾ ਆਚਾਰ ਜਿਹੜਾ ਉਹ ਸਚਿਆਰ ਕਿੱਦਾਂ ਹੋਵੇ। ਜੇਕਰ ਸਾਡੇ ਆਚਾਰ ਦੇ ਵਿੱਚ ਖੋਟ ਹੋਵੇਗੀ ਤਾਂ ਕੋਈ ਦੁਨੀਆ ਦੇ ਜਿਹੜੇ ਮਰਦੀ ਅਹੁਦੇ 'ਤੇ ਪਹੁੰਚ ਜਾਵੇ, ਜਦੋਂ ਸਾਡਾ ਉਹਦੇ ਨਾਲ ਮਿਲਾਪ ਹੋਵੇਗਾ ਨਾ, ਕਿਉਂਕਿ ਜੇਕਰ ਕੋਈ ਡਾਕਟਰ ਬਣ ਜਾਂਦਾ ਤਾਂ ਆਮ ਹੀ ਲੋਕਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਉਹ ਡਾਕਟਰ ਠੱਗੀ ਬਰੀ ਮਾਰਦਾ। ਜੇਕਰ ਕੋਈ ਬੈਂਕ ਵਿੱਚ ਲੱਗਾ ਉਹ ਕਹਿੰਦੇ ਨੇ ਕਿ ਬੈਂਕ ਵਾਲਾ 2 ਨੰਬਰ 'ਤੇ ਪੈਸੇ ਬਣਾਉਂਦਾ। ਜੇਕਰ ਕੋਈ ਟੀਚਰ ਹੈ ਉਹ ਕਹਿੰਦਾ ਕਿ ਇਹ ਟੀਚਰ ਆਪਦਾ ਫਰਜ਼ ਨਹੀਂ ਨਿਭਾ ਰਿਹਾ। ਹਰੇਕ ਖਿੱਤੇ ਦੇ ਵਿੱਚ ਹਰੇਕ ਤਰ੍ਹਾਂ ਦੇ ਬੰਦੇ ਨੇ, ਜੇ ਉਹ ਖੋਟ ਆ ਜਾਂਦੀ ਹੈ, ਉਹ ਖੋਟ ਨਾ ਹੋਵੇ ਤਾਂ ਸਾਡਾ ਕਿੱਤਾ ਵੀ ਧਰਮ ਬਣ ਜਾਂਦਾ। ਉਹ ਜੇਕਰ ਉਹੀ ਇਮਾਨਦਾਰੀ ਨਾਲ ਨਿਭਾਵਾਂਗੇ ਤਾਂ ਮਹਾਰਾਜ ਉਹਨੂੰ ਵੀ ਸੇਵਾ ਮੰਨਦੇ ਨੇ ਕਿ ਉਹਦੇ ਵਿੱਚ ਸੱਚ ਦੀ ਗੱਲ ਹੋਵੇ। ਸੋ ਵਿਚਾਰ ਆਰੰਭ ਕਰੀਏ, ਜੋ ਮੇਰੇ ਲੈਕਚਰ ਦੀ ਭੂਮਿਕਾ ਹੋਵੇਗੀ, ਪਹਿਲਾਂ ਉਥਾਨਕਾ ਹੈ, ਫਿਰ ਜਪੁਜੀ ਸਾਹਿਬ ਦੀ ਮਹਾਨਤਾ, ਅਤੇ ਫਿਰ ਵਿਸ਼ਾ ਵਸਤੂ। ਉਥਾਨਕਾ ਬਹੁਤ ਉਥਾਨਕਾਂ ਮਿਲਦੀਆਂ ਨੇ ਜਪੁਜੀ ਸਾਹਿਬ ਦੀਆਂ, ਪਰ ਮਤ ਇੱਕੋ ਹੀ ਹੈ ਜੋ ਸਰਵ ਪ੍ਰਵਾਨ 'ਤੇ ਹੈ ਕਿ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਰਤਾਰਪੁਰ ਸਾਹਿਬ ਦੀ ਧਰਤੀ 'ਤੇ ਆ ਕੇ ਵਸੇਬਾ ਹੋਏ ਨੇ ਤਾਂ ਉੱਥੇ ਮਹਾਰਾਜ ਨੇ ਸਿੱਖੀ ਦਾ ਪ੍ਰਚਾਰ ਕੀਤਾ। ਉੱਥੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਭਾਈ ਲਹਿਣੇ ਦੇ ਰੂਪ ਵਿੱਚ ਨੇ ਉਦੋਂ, ਅਤੇ ਉੱਥੇ ਫਿਰ ਜਨਮ ਸਾਖੀ ਵਾਲਾ ਲਿਖਦਾ ਕਿ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੋਇਆ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿ ਤੁਸੀਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਸਾਰੀ ਬਾਣੀ ਦਿਓ, ਅਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ 38 ਪੌੜੀਆਂ ਦਾ ਇੱਕ ਜਪ ਤਿਆਰ ਕੀਤਾ, ਇੱਕ ਸੰਗ੍ਰਹਿ ਤਿਆਰ ਕੀਤਾ ਜੋ ਸਮੁੱਚੀ ਬਾਣੀ ਦੇ ਵਿੱਚੋਂ ਤਿਆਰ ਕੀਤਾ ਗਿਆ। ਕਿਉਂਕਿ ਸਾਰੀ ਬਾਣੀ ਦੇ ਵਿੱਚ ਵੱਖ ਵੱਖ ਵਿਸ਼ੇ ਨੇ, ਇੱਕ ਇੱਕ ਤੁੱਕ ਦੇ ਵਿੱਚ ਰਹੱਸਮਈ ਸਿਧਾਂਤ ਪਏ ਹੋਏ ਨੇ, ਉਹ ਇੱਕ ਇੱਕ ਤੁੱਕ ਵਿਚਾਰਨ ਵਾਲੀ ਹੈ। ਕਿਉਂਕਿ ਜਪੁਜੀ ਸਾਹਿਬ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਾਰ ਕਿਹਾ ਗਿਆ, ਜਿੰਨੀ ਬਾਣੀ ਹੈ ਉਹ ਬਾਣੀ ਦਾ ਤੱਤ ਸਾਰ ਇਸ ਤਰ੍ਹਾਂ 'ਚ ਲਿਖਿਆ ਹੋਇਆ ਨਾ, ਮੱਖਣ ਮੱਥ ਕੱਢੀਦਾ, ਉਹ ਮੱਥ ਕੱਢਿਆ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਅਤੇ ਇੱਕ ਸੰਗ੍ਰਹਿ ਤਿਆਰ ਕੀਤਾ ਜਪੁਜੀ ਸਾਹਿਬ ਬਾਣੀ ਤਿਆਰ ਕੀਤੀ। ਇਸ ਬਾਣੀ ਦੇ ਵਿੱਚ ਜੇਕਰ ਜਪੁਜੀ ਸਾਹਿਬ ਦਾ ਤੱਤ ਸਾਰ ਵੇਖਣਾ ਹੋਵੇ ਉਹ ਮੂਲ ਮੰਤਰ ਹੋ ਜਾਂਦਾ, ਅਤੇ ਜੇਕਰ ਮੂਲ ਮੰਤਰ ਦਾ ਤੱਤ ਸਾਰ ਹੈ, ਜਿੱਥੋਂ ਗੱਲ ਆ ਕੇ ਜਿੱਥੋਂ ਗੱਲ ਸ਼ੁਰੂ ਹੁੰਦੀ ਹੈ ਅਤੇ ਜਿੱਥੇ ਅਖੀਰ 'ਤੇ ਆ ਕੇ ਗੱਲ ਮੁੱਕਣੀ ਹੈ, ਉਹ ਇੱਕ ਓਅੰਕਾਰ ਹੈ। ਸਾਰੀ ਬਾਣੀ ਦੇ ਵਿੱਚ ਇੱਕ ਓਅੰਕਾਰ ਦੀ ਵਿਆਖਿਆ ਹੈ, ਅਤੇ ਉਹਦੇ ਵਿੱਚ ਹੀ ਸਾਰੇ ਵਿਸ਼ੇ ਆ ਜਾਂਦੇ ਨੇ। ਸੋ ਅੱਗੇ ਫਿਰ ਮੂਲ ਮੰਤਰ ਹੈ, ਮੂਲ ਮੰਤਰ ਦੇ ਵਿੱਚ ਜੇਕਰ ਵਿਆਖਿਆ ਕਰੀਏ, ਇੱਕ ਜਿਹੜਾ ਹੈ ਨਾ, ਇੱਕ ਨਿਰਗੁਣ ਸਰੂਪ ਦਾ ਲਖਾਇਕ ਹੈ ਕਿ ਜਦੋਂ ਹੁਣ ਇਹ ਸਾਡੀ ਕਲਪਨਾ ਵਿੱਚ ਵੀ ਨਹੀਂ ਆਉਣਾ, ਜਿਹੜਾ ਇੱਕ ਹੈ ਨਾ, ਇਹਦੀ ਵਿਆਖਿਆ ਐਡੀ ਗੂੜ ਹੈ, ਇਹ ਅਨੁਭਵ ਦਾ ਵਿਸ਼ਾ, ਇਹਨੂੰ ਦਿਮਾਗੀ ਤੌਰ 'ਤੇ ਜੇਕਰ ਕੋਈ ਕਵੇ ਕਿ ਮੈਂ ਇਹਨੂੰ ਸਮਝ ਸਕਾਂ, ਉਹ ਸਮਝਣ ਤੋਂ ਬਾਹਰ ਹੈ। ਇੱਕ ਉਹ ਸਮੇਂ ਦਾ ਲਖਾਇਕ ਹੈ ਜਦੋਂ ਮਹਾਰਾਜ ਕਹਿੰਦੇ ਕਿ ਅਰਬਦ ਨਰਬਦ ਧੁੰਦੂ ਘਾਰਾ, ਜਦੋਂ ਨਾ ਧਰਤੀ ਸੀ, ਨਾ ਆਕਾਸ਼ ਹੀ ਸੀ, ਨਾ ਚੰਦ ਹੈ, ਨਾ ਸੂਰਜ ਹੈ, ਨਾ ਦਿਨ ਹੈ, ਨਾ ਰਾਤ ਹੈ, ਇਹ ਸਾਡੀ ਕਲਪਨਾ ਵਿੱਚ ਨਹੀਂ ਆ ਸਕਦਾ, ਇਹ ਨਿਰਗੁਣ ਸਰੂਪ ਹੈ। ਅਸੀਂ ਇਹ ਸਮਝ ਸਕਦੇ ਹਾਂ ਕਿ ਇੱਥੇ ਬੈਗ ਨਾ ਪਿਆ ਹੋਵੇ ਅਤੇ ਖਾਲੀ ਥਾਂ ਹੈ, ਪਰ ਖਾਲੀ ਥਾਂ ਵੀ ਨਾ ਹੋਵੇ, ਕੁਝ ਹੈ ਹੀ ਨਹੀਂ, ਇਹ ਅਵਸਥਾ ਇੱਕ ਦੀ। ਅਤੇ ਇੱਕ ਨਿਰਗੁਣ ਸਰੂਪ ਹੈ, ਨਿਰਗੁਣ ਤੋਂ ਜਦੋਂ ਸਰਗੁਣ ਹੋਇਆ, ਅਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਫਿਰ ਨਿਰਗੁਣ ਤੋਂ ਜਦੋਂ ਸਰਗੁਣ ਹੋਇਆ ਫਿਰ ਓਅੰਕਾਰ ਹੋ ਗਿਆ,
ਉੱਥੇ ਰਹਿੰਦੇ ਵਿੱਚ ਫਿਰ ਸਾਰੀ ਸ੍ਰਿਸ਼ਟੀ ਆ ਗਈ। ਇਹ ਜੋ ਸਾਨੂੰ ਸਭ ਕੁਝ ਦਿਖਾਈ ਦੇ ਰਿਹਾ ਨਾ, ਜੋ ਸਾਨੂੰ ਦਿਖਾਈ ਵੀ ਨਹੀਂ ਵੀ ਦੇ ਰਿਹਾ, ਜਿਹਨੂੰ ਅਸੀਂ ਕੋਈ ਯੰਤਰ ਵੱਖਰੇ ਯੰਤਰ ਵਰਤਦੇ ਹਾਂ ਕਿ ਇਹਨਾਂ ਵਿੱਚ ਕਿਹੜੇ ਕੀਟਨਾਸ਼ਕ ਨੇ, ਕੋਈ ਇਹਨਾਂ ਵਿੱਚ ਕਿਹੜੇ ਕੀੜੇ ਤੁਰੇ ਫਿਰਦੇ ਨੇ, ਉਹ ਸਭ ਕੁਝ ਇੱਕ ਅਕਾਲ ਪੁਰਖ ਵਾਹਿਗੁਰੂ ਨੇ ਇੱਕੋ ਵਾਰ 'ਚ ਪ੍ਰਗਟ ਕਰ ਦਿੱਤਾ। ਫਿਰ ਅਗਾਂਹ ਸਤਨਾਮ, ਜਿਹੜਾ ਸਤਨਾਮ ਹੈ ਇਹ ਭਾਈ ਗੁਰਦਾਸ ਜੀ ਨੇ ਉੱਪਰ ਲਿਖਿਆ ਕਿ ਏਕਾ ਏਕੰਕਾਰ ਲਿਖ ਦਿਖਾ ਲਿਆ, ਕੂੜਾ ਓਂਕਾਰ ਪਾਸ ਬਹਾ ਲਿਆ। ਪਹਿਲਾਂ ਏਕੰਕਾਰ ਹੈ ਅਤੇ ਫਿਰ ਓਂਕਾਰ ਹੋਇਆ, ਫਿਰ ਅੱਗੇ ਜਿਹੜੀ ਸਤਨਾਮ ਦੀ ਹੈ, ਕਿਉਂਕਿ ਆਪਾਂ ਬਾਣੀ ਜਦੋਂ ਪੜ੍ਹਾਂਗੇ ਤਾਂ ਬਾਣੀ ਵਿੱਚ ਅਕਾਲ ਪੁਰਖ ਵਾਹਿਗੁਰੂ ਦੇ ਬੇਅੰਤ ਨਾਮ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਾਂ ਬੇਅੰਤ ਹੀ ਨਾਮ ਲਿਖ ਦਿੱਤੇ ਅਕਾਲ ਪੁਰਖ ਵਾਹਿਗੁਰੂ ਦੇ, ਕੋਈ ਨਾਮ ਵਿਰਲਾ ਹੀ ਹੋਵੇ ਜਿਹੜਾ ਨਾਂ ਲਿਖਿਆ ਹੋਵੇ, ਉਹ ਸਾਰੇ ਨਾਮ ਗੁਣਵਾਚਕ ਨੇ। ਜੇਕਰ ਸਾਰੇ ਪਾਸੇ ਵਸਿਆ ਤੇ ਰਾਮ ਕਹਿ ਦਿੱਤਾ, ਉਹ ਰਾਮ ਦਸ਼ਰਥ ਦਾ ਪੁੱਤਰ ਨਹੀਂ, ਪਰ ਰਾਮ ਕਹਿ ਦਿੱਤਾ ਜੋ ਸਾਰੇ ਪਾਸੇ ਰਮਿਆ ਹੋਇਆ, ਅਲੱਖ ਕਹਿ ਦਿੱਤਾ, ਦਿਆਲੂ ਕਹਿ ਦਿੱਤਾ ਕਿ ਦਿਆਲਤਾ ਕਰਨ ਵਾਲਾ, ਸਰਵ ਸ਼ਕਤੀਮਾਨ ਕਹਿ ਦਿੱਤਾ ਕਿ ਸਾਰਿਆਂ ਕਿਉਂਕਿ ਸਭ ਨੂੰ ਸਮਰੱਥ ਹੈ। ਪਰ ਇਹ ਸਾਰੇ ਗੁਣਵਾਚਕ ਨਾਮ ਨੇ। ਜਿਹੜਾ ਸੱਤ ਨਾਮ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਕਹਿੰਦੇ ਕਿ ਕੀਰਤਨ ਨਾਮ ਤੇਰੇ ਕਥੇ ਜਹਿਬਾ, ਸੱਤ ਨਾਮ ਤੇਰਾ ਪਰਾ ਪੁਰਬਲਾ। ਇਹ ਜਿਹੜਾ ਗੁਣ ਹੈ ਨਾ, ਇਹ ਸਿਰਫ ਅਕਾਲ ਪੁਰਖ ਵਾਹਿਗੁਰੂ ਚ ਹੈ। ਕਿ ਜਦੋਂ ਕੁਝ ਵੀ ਨਹੀਂ ਸੀ, ਜਦੋਂ ਇੱਥੋਂ ਲੱਗ ਕਿ ਆਕਾਸ਼ ਵੀ ਹੈ ਨਹੀਂ, ਖਾਲੀ ਥਾਂ ਵੀ ਹੈ ਨਹੀਂ, ਉਦੋਂ ਵੀ ਅਕਾਲ ਪੁਰਖ ਵਾਹਿਗੁਰੂ ਸੀ, ਉਹਦਾ ਨਾਮ ਉਦੋਂ ਵੀ ਸੱਚਾ ਸੀ, ਉਹ ਉਦੋਂ ਵੀ ਹੋਂਦ ਰੱਖਦਾ ਸੀ। ਇਹ ਗੁਣ ਸਿਰਫ ਅਕਾਲ ਪੁਰਖ ਵਾਹਿਗੁਰੂ ਚ ਹੈ, ਇਹ ਨਿਰਗੁਣ ਦਾ ਗੁਣ ਹੈ। ਤੇ ਮਹਾਰਾਜ ਕਹਿੰਦੇ ਕਿ ਇਹ ਤੇਰੇ ਵਿੱਚ ਹੀ ਹੈ, ਇਸ ਕਰਕੇ ਇੱਕ ਓਂਕਾਰ ਤੋਂ ਬਾਅਦ ਸੱਤ ਨਾਮ, ਫਿਰ ਕਰਤਾ ਪੁਰਖ, ਇਹ ਸਾਰੀ ਸ੍ਰਿਸ਼ਟੀ ਦਾ ਕਰਤਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਨਿਰਭਾਉ। ਫਿਰ ਉਹਨੂੰ ਕਿਸੇ ਦਾ ਡਰ ਨਹੀਂ, ਡਰ ਉਹਦਾ ਹੋਵੇ ਜੇਕਰ ਉਹਦੇ ਬਰਾਬਰ ਕੋਈ ਹੋਵੇ, ਪਰ ਉਹਦੇ ਬਰਾਬਰ ਕੋਈ ਹੈ ਨਹੀਂ, ਸਭ ਕੁਝ ਉਹ ਆਪ ਹੀ ਹੈ, ਉਹਨੂੰ ਕਿਸੇ ਦਾ ਡਰ ਨਹੀਂ, ਨਿਰਵੈਰ, ਉਹ ਕਿਸੇ ਨਾਲ ਵੈਰ ਨਹੀਂ ਰੱਖਦਾ। ਅਕਾਲ ਮੂਰਤ, ਉਹਦੀ ਜਿਹੜੀ ਮੂਰਤ ਹੈ ਉਹ ਸਮੇਂ ਦੇ ਵਿੱਚ ਨਹੀਂ ਆਉਂਦੀ, ਸਮਾਂ ਸਾਡੇ 'ਤੇ ਲਾਗੂ ਹੈ। ਸਤਯੁਗ ਤ੍ਰੇਤਾ ਦੁਆਪਰ ਕਲਯੁਗ, ਇਹ ਸਾਡੇ 'ਤੇ ਨੇ, ਉਹ ਸਮੇਂ ਤੋਂ ਬਾਹਰ ਹੈ। ਜਿੱਦਾਂ ਖੇਡ ਦੇ ਵਿੱਚ ਜਦੋਂ ਖਿਡਾਰੀ ਖੇਡਦੇ ਨੇ ਤਾਂ ਜਿਹੜਾ ਉਹਨਾਂ ਦਾ ਕੋਚ ਹੈ ਉਹਦੇ ਉੱਤੇ ਨਾ ਖੇਡ ਦੇ ਨਿਯਮ ਲਾਗੂ ਨੇ ਅਤੇ ਨਾ ਉਹਦੇ ਉੱਤੇ ਤਾਂ ਸਮਾਂ ਹੀ ਲਾਗੂ ਹੈ। ਜਿਹੜਾ ਖੇਡ ਦੇ ਵਿੱਚ ਰੈਫਰੀ ਖੜਾ ਹੋਇਆ, ਖਾੜੋ ਰੈਫਰੀ ਉਹਦੇ ਵਿੱਚ ਰਿਹਾ ਖੇਡ ਦੇ, ਉਹ ਖੇਡ ਵੀ ਰਿਹਾ, ਉਹਦੀ ਇੱਕ ਡਿਊਟੀ ਲੱਗੀ ਹੈ, ਪਰ ਉਹਦੇ ਉੱਤੇ ਉਹਨਾਂ ਦੇ ਨਿਯਮ ਨਹੀਂ ਲਾਗੂ ਹੁੰਦੇ। ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਸਾਡੇ ਵਿੱਚ ਜ਼ਰੂਰ ਹੈ, ਪਰ ਉਹਦੇ ਉੱਤੇ ਜਿਹੜਾ ਸਮਾਂ ਹੈ ਇਹ ਲਾਗੂ ਨਹੀਂ ਹੁੰਦਾ, ਉਹ ਇਹਨਾਂ ਤੋਂ ਬਾਹਰ ਹੈ। ਅਜੂਨੀ ਸਹਿਭੰਗ ਅਜੂਨਾਂ ਵਿੱਚ ਨਹੀਂ ਆਉਂਦਾ, ਆਪਣੇ ਆਪ ਤੋਂ ਸਵਾਏ ਮਾਣ ਹੈ, ਪ੍ਰਕਾਸ਼ ਮਾਣ ਹੈ। ਅਤੇ ਇਹੋ ਜਿਹਾ ਅਕਾਲ ਪੁਰਖ ਵਾਹਿਗੁਰੂ ਮਿਲਦਾ ਕਿੱਦਾਂ ਗਿਆ, ਜਿਹਨੂੰ ਵੇਖਿਆ ਨਹੀਂ ਜਾ ਸਕਦਾ, ਜਿਹਦਾ ਕੋਈ ਰੰਗ ਨਹੀਂ, ਕੋਈ ਰੂਪ ਨਹੀਂ, ਮਿਲੀਏ ਤਾਂ ਉਹਨੂੰ ਜਿਹੜਾ ਜਿਹਨੂੰ ਕਿਤੇ ਕੋਈ ਵੇਖਿਆ ਹੋਵੇ, ਜਿਹਦੀ ਕੋਈ ਝਲਕ ਮਿਲੇ, ਪਤਾ ਲੱਗੇ ਕਿ ਇੱਥੇ ਇੱਕ ਰਹਿੰਦਾ, ਉਹਨੂੰ ਜਾ ਕੇ ਮਿਲ ਸਕਦੇ ਹਾਂ। ਪਰ ਮਹਾਰਾਜ ਕਹਿੰਦੇ ਕਿ ਅਜਿਹਾ ਅਕਾਲ ਪੁਰਖ ਵਾਹਿਗੁਰੂ ਮਿਲਦਾ ਉਹਨੂੰ ਹੈ ਜਿਹਦੇ 'ਤੇ ਗੁਰੂ ਦੀ ਕਿਰਪਾ ਹੋਵੇ ਅਤੇ ਜਪ ਬਾਣੀ ਦਾ ਨਾਮ। ਮਹਾਰਾਜ ਇਹਦਾ ਅਰਥ ਵੀ ਇਹੋ ਹੀ ਹੈ, ਉਹ ਅਕਾਲ ਪੁਰਖ ਵਾਹਿਗੁਰੂ ਦਾ ਜਪ ਕਰੀਏ, ਫਿਰ ਉਹ ਆਦਿ ਸੱਚ, ਜੁਗਾਦ ਸੱਚ, ਯੁੱਗਾਂ ਤੋਂ ਪਹਿਲਾਂ ਦੀ ਵੀ ਗੱਲ ਹੈ। ਆਪਾਂ ਸਿਰਫ ਇੰਨਾ ਸੁਣਿਆ ਕਿ ਯੁੱਗ ਸ਼ੁਰੂ ਹੋਏ, ਪਰ ਯੁੱਗਾਂ ਤੋਂ ਪਹਿਲਾਂ ਵੀ ਇੱਕ ਸਮਾਂ ਸੀ। ਜਿੱਦਾਂ ਲੈਕਚਰ ਸ਼ੁਰੂ ਹੋਣ ਤੋਂ ਪਹਿਲਾਂ ਪਤਾ ਲੱਗ ਗਿਆ ਕਿ ਹਾਂ ਕਿ ਅੱਜ ਲੈਕਚਰ ਸ਼ੁਰੂ ਹੋਣੇ ਨੇ, ਅੱਜ ਜਿਹੜਾ ਕੈਂਪ 29 ਤਰੀਕ ਤੋਂ ਸ਼ੁਰੂ ਹੋਇਆ ਅਤੇ ਆਪਾਂ ਜੁਆਇਨ ਕੀਤਾ, ਪਰ ਇਸ ਤੋਂ ਪਹਿਲਾਂ ਵੀ ਸਮਾਂ ਸੀ ਅਤੇ ਲੈਕਚਰ ਕੈਂਪ ਤੋਂ ਬਾਅਦ ਵੀ ਇੱਕ ਸਮਾਂ ਹੋਵੇਗਾ, ਜਿਹਨਾਂ ਵਿੱਚ ਸਾਡੀ ਜਿਹੜੀ ਹੋਂਦ ਹੈ, ਜਿਹੜੀ ਐਸੇ ਤੌਰ 'ਤੇ ਜਿਹੜਾ ਆਪਾਂ ਕੈਂਪ ਜੁਆਇਨ ਕੀਤਾ ਨਹੀਂ ਹੋਵੇਗੀ। ਉਸ ਤਰ੍ਹਾਂ ਇਹ ਸਮਾਂ ਜਿਹੜਾ ਸਾਡੇ 'ਤੇ ਜ਼ਰੂਰ ਹੈ, ਪਰ ਅਕਾਲ ਪੁਰਖ ਵਾਹਿਗੁਰੂ ਇਹ ਸਮੇਂ ਤੋਂ ਪਹਿਲਾਂ ਵੀ ਸੀ ਅਤੇ ਜਦੋਂ ਇਹ ਜੇ ਕੁਝ ਵੀ ਨਹੀਂ ਹੋਵੇਗਾ ਉਦੋਂ ਵੀ ਹੋਵੇਗਾ। ਜੁਗਾਦ ਸੱਚ ਹੈ ਭੀ ਸੱਚ, ਤੂੰ ਅੱਜ ਵੀ ਹੈ ਤਾਂ ਜਦੋਂ ਸਮਾਂ ਨਹੀਂ ਹੋਵੇਗਾ, ਕੁਝ ਵੀ ਨਹੀਂ ਹੋਵੇਗਾ, ਜਦੋਂ ਚੰਦ, ਸੂਰਜ, ਤਾਰੇ, ਗਲੈਕਸੀਆਂ, ਬ੍ਰਹਿਮੰਡ, ਆ ਬਲੈਕ ਹੋਲ ਕੁਝ ਵੀ ਹੈ, ਜਦੋਂ ਕੁਝ ਵੀ ਨਹੀਂ ਹੋਵੇਗਾ, ਉਹਦੀ ਹੋਂਦ ਉਦੋਂ ਵੀ ਹੋਵੇਗੀ। ਨਾਨਕ ਹੋਸੀ ਭੀ ਸੱਚ, ਉਦੋਂ ਵੀ ਹੋਵੇਗਾ। ਸੋ ਅੱਗੇ ਫਿਰ ਜਿਹੜੀ ਗੁਰਮਤਿ ਦਾ ਜਿਹੜਾ ਪਹਿਲਾ ਸਵਾਲ ਹੈ, ਇੱਥੋਂ ਬਾਣੀ ਦਾ ਪਹਿਲਾਂ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਹੈ, ਹੁਣ ਜਿਹੜਾ ਗੁਰਮਤਿ ਦਾ ਸਿਧਾਂਤ ਜੋ ਇਹਦਾ ਆਪਾਂ ਸਿੱਖਣ ਆਏ ਹਾਂ ਮੁੱਖ ਰੂਪ ਦੇ ਵਿੱਚ, ਉਹ ਕੀ ਹੈ? ਜੋ ਪੰਜਵੀਂ ਤੋਂ ਕਹਿਣਾ ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟਾ ਪਾਲ,
मुख्य प्रश्न यो है कि सचियार कितना होइए तो जी साडे अंदर कूड़ की कंध है, जो साडे अंदर ईरखा है, जो साडे अंदर जैलसी है, कह लिए कि होर जे साडे अंदर माड़े हीणता वाले गुण ने जे औगण ने यह गुण औगण साडे विचों कितना जाण ते असी सचियार कितना होइए, साडा आचार उच्चा कितना होवे। ते जो पुराने समयां दे विच अज भी ये जो पहले जिहड़ियां चार तुकां ने ना, सोचा सोचना हो वही जे सोची लख वार, इहदा अर्थ यह है जो आम मन्या जांदा है कि तीर्थ इशनाना दे तीर्थ स्थानां दे जाके इशनान करने जां बाहरी पहरावा साफ सुंदर रखना इहो धर्म है। आम मन्या इहो ही जांदा है कि गुरुद्वारे जाए जां किसी होर तीर्थ स्थान ते जाए ते बस असी पक्के धर्मी हाँ। जेकर इहो धर्म हुंदा ते फिर जिहड़े धार्मिक स्थानां ते रहिण वाले ने उहनां दा वड्डा कोई धर्मी नहीं होना सी। फिर जिहड़े जेकर गंगा जाण करके उत्थे जेकर पाप लै जांदे ते फिर जिहड़ी गंगा दे विच जिहड़ियां मच्छियां तुरियां फिरदियां ने होर जानवर ने, महाराज बाणी विच कहिंदे उह कदों नहीं तर गए। तीर्थ स्थानां दी अपनी महानता जरूर है कि जेकर एक थां ते बैठ के रोज़ जुआ खेडांगे, शराब पियांगे, माड़े विचार जिथे एक थां ते बैठ के करांगे, ये सिद्धांत है कि उत्थे जेकर कोई बाहरों बंदा आवेगा ना, उस समय दा उह थां दा ऑरा ही उहो जिहा बन जांदा कि उहदे अंदर उह विचार अपने आप चलने शुरू हो जाणगे। इक थां दा ऑरा हुंदा है, उस तरह जिहड़े तीर्थ स्थान ने इह धर्म दे विच सहाई जरूर ने, क्योंकि उहनां स्थानां ते रोज़ धर्म दीआं गल्लां हुंदीआं ने, धर्म दा अभ्यास हुंदा है। ते तीर्थ स्थानां दा इन्ना लाभ है कि जदों कोई गुरद्वारे, कोई मंदर, कोई मस्जिद, जिथे भी कोई जांदा है, जेकर उत्थे चंगीआं गल्लां हो रहीआं ने ते उहनूं मदद करनगीआं। जिस तरह स्कूल दे विच साडे कोल चंगी कापी होवे, चंगा पेन होवे, क्लास साफ सुथरी होवे, इह साडी मदद करनगीआं पढ़ाई दे विच। पर जेकर कोई कहे कि हाँ मेरे कोल पढ़ाई दा सारा समान है ते मेरी पढ़ाई हो गई, इहदे नाल पढ़ाई नहीं हुंदी। पढ़ाई दे विच मदद जरूर करदे ने, उस तरह शरीर की सुंदरता, साफ सुथरता रखनी, चंगे कपड़े, धार्मिक लिबास जिहड़ा है ਉਹ ਇੱਕ ਆਪਣਾ ਵੱਖਰਾ ਮਹੱਤਵ ਰੱਖਦਾ ਹੈ। ਤੀਰਥ ਸਥਾਨਾਂ 'ਤੇ ਜਾਣਾ, ਉੱਥੇ ਇਸ਼ਨਾਨ ਕਰਨਾ ਇੱਕ ਵੱਖਰਾ ਮਹੱਤਵ ਹੈ, ਪਰ ਇਹਨੂੰ ਹੀ ਧਰਮ ਮੰਨ ਲੈਣਾ, ਇਹਨੂੰ ਇਹ ਕਹਿਣਾ ਕਿ ਹੁਣ ਮੇਰਾ ਆਚਾਰ ਸੱਚਾ ਹੋ ਗਿਆ, ਮਹਾਰਾਜ ਕਹਿੰਦੇ ਕਿ ਨਹੀਂ ਇਹ ਫੋਕਾ ਹੈ, ਸੋਚਿਆ ਸੋਚਣਾ ਹੋਵੇ, ਜੇ ਸੋਚੀ ਲਖਵਾਰ ਚੁੱਪ ਹੈ ਚੁੱਪਣਾ ਹੋਵੇ। ਅਤੇ ਫਿਰ ਦੂਜਾ ਜਿਹੜਾ ਮਤ ਚੱਲਦਾ ਨਾ ਕਿ ਕਈ ਬੰਦੇ ਮੋਨੀ ਹੋ ਜਾਂਦੇ ਨੇ, ਕਹਿੰਦੇ ਕਿ ਬੋਲਣਾ ਹੀ ਨਹੀਂ, ਜਦੋਂ ਬੋਲਾਂਗੇ ਤਾਂ ਕਰਮ ਹੁੰਦਾ ਹੈ, ਬੋਲਣ ਨਾਲ ਕਿਸੇ ਦਾ ਮਾੜਾ ਹੁੰਦਾ, ਕਿਸੇ ਦਾ ਭਲਾ ਹੁੰਦਾ, ਬੋਲਣਾ ਹੀ ਨਹੀਂ, ਜ਼ਬਾਨ ਵਰਤਣੀ ਨਹੀਂ। ਪਰ ਜ਼ਬਾਨ ਇਹ ਜਿਹੜੀ ਜੀਭਾ ਹੈ ਇਹ ਸਾਰੇ ਜਾਨਵਰਾਂ ਨੂੰ ਮਿਲੀ ਹੈ, ਕੁੱਤੇ ਦੇ ਕੋਲ ਵੀ ਹੈ, ਮੱਝ ਦੇ ਕੋਲ ਵੀ ਹੈ ਅਤੇ ਇਨਸਾਨ ਕੋਲ ਵੀ ਹੈ। ਪਰ ਬੋਲਣ ਦੀ, ਸ਼ਬਦਾਂ ਦੀ, ਚੇਤਨ ਦੀ ਜਿਹੜੀ ਸ਼ਕਤੀ ਹੈ ਉਹ ਕਾਲ ਪੁਰਖ ਨੇ ਸਿਰਫ ਅਤੇ ਸਿਰਫ ਮਨੁੱਖਾਂ ਨੂੰ ਦਿੱਤੀ ਹੈ। ਅਤੇ ਆਪਾਂ ਇੰਨੇ ਸਿਆਣੇ ਨਹੀਂ ਕਿ ਜੋ ਚੀਜ਼ ਉਹਨੇ ਸਾਨੂੰ ਦਿੱਤੀ ਹੋਵੇ ਤਾਂ ਅਸੀਂ ਕਹੀਏ ਕਿ ਵਾਧੂ ਹੀ ਹੈ, ਇਹਦੀ ਵਰਤੋਂ ਹੀ ਨਹੀਂ ਕਰਨੀ। ਉਹਦੀ ਸਹੀ ਵਰਤੋਂ ਕਰਨੀ, ਗੁਰੂ ਜੀ ਨੇ ਸਾਨੂੰ ਸਿਖਾਈ ਕਿ ਉਹਦੀ ਸਹੀ ਵਰਤੋਂ ਕਿੱਦਾਂ ਕਰਨੀ ਹੈ। ਇਹ ਕਹਿ ਦੇਣਾ ਕਿ ਵਰਤਣਾ ਹੀ ਨਹੀਂ, ਇਹ ਗੱਲ ਗਲਤ ਹੈ। ਮਹਾਰਾਜ ਕਹਿੰਦੇ ਕਿ ਚੁੱਪ ਹੈ ਚੁੱਪ ਨਾ ਹੋਵੇ ਜੇ ਲਾਏ ਰਹਾਂ ਲਿਵਤਾਰ, ਕਹਿੰਦੇ ਜੇ ਤੁਸੀਂ ਇੱਕ ਟੱਕ ਲਗਾਤਾਰ ਚੁੱਪ ਵੀ ਰਹੋ ਤਾਂ ਇਹਦੇ ਨਾਲ ਵੀ ਤੁਹਾਡਾ ਮਨ ਸ਼ਾਂਤ ਨਹੀਂ ਹੋਣ ਲੱਗਾ, ਇਹਦੇ ਨਾਲ ਵੀ ਤੁਹਾਡੇ ਅੰਦਰ ਸ਼ਾਂਤੀ ਨਹੀਂ ਆ ਚੱਲੀ, ਇਹਦੇ ਨਾਲ ਵੀ ਤੁਸੀਂ ਸਚਿਆਰ ਨਹੀਂ ਹੋ ਸਕਦੇ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਭਰੀਆਂ ਪਾਰ, ਇੱਕ ਮਤ ਹੈ ਚਾਰ ਵਾਕ। ਉਹ ਮਤ ਦਾ ਅਸਰ ਪ੍ਰਚਾਰ ਇਹੋ ਹੀ ਹੈ। ਉਹ ਇੱਥੋਂ ਤੱਕ ਵੀ ਕਹਿੰਦੇ ਨੇ, ਕਹਿੰਦੇ ਕਿ ਭਾਵੇਂ ਤੁਹਾਨੂੰ ਕਰਜ਼ਾ ਲੈ ਕੇ ਘਿਓ ਪੀਣਾ ਪਵੇ ਨਾ, ਤੁਸੀਂ ਉਹ ਵੀ ਪੀ ਲਓ, ਬਾਅਦ 'ਚੋਂ ਕਰਜ਼ਾ ਵੀ ਵਾਪਸ ਕਰਨ ਦੀ ਲੋੜ ਨਹੀਂ, ਕੋਈ ਪਾਪ ਨਹੀਂ ਹੁੰਦਾ, ਕੋਈ ਪੁੰਨ ਨਹੀਂ। ਜੋ ਤੁਹਾਡੇ ਮਨ ਵਿੱਚ ਆਉਂਦਾ ਤੁਸੀਂ ਆਪਦੇ ਸਰੀਰਕ ਸੁੱਖ ਵਾਸਤੇ ਕਿਸੇ ਨੂੰ ਵੀ ਦੁਖੀ ਕਰੋ, ਤੁਸੀਂ ਪਦਾਰਥ ਇਕੱਠੇ ਕਰੋ, ਪਦਾਰਥਕ ਆਨੰਦ ਮਾਣੋ, ਇਹੋ ਹੀ ਸਭ ਕੁਝ ਹੈ, ਕੋਈ ਧਰਮ ਨਹੀਂ ਹੁੰਦਾ। ਮਹਾਰਾਜ ਕਹਿੰਦੇ ਕਿ ਤੁਸੀਂ ਭਾਵੇਂ ਪੁਰੀਆਂ ਦੇ ਪੰਡਾਂ ਦੀਆਂ ਪੰਡਾਂ ਬੰਨ ਲਓ, ਪਦਾਰਥ ਜਿੰਨਾ ਮਰਜ਼ੀ ਇਕੱਠਾ ਕਰ ਲਓ, ਇਹਦੇ ਨਾਲ ਵੀ ਤੁਹਾਡੀ ਭੁੱਖ ਨਹੀਂ ਜਾਣ ਵਾਲੀ, ਬੰਦੇ ਦੀ ਭੁੱਖ ਨਹੀਂ ਮਰਨ ਵਾਲੀ, ਤ੍ਰਿਸ਼ਨਾ ਨਹੀਂ ਮਰਨੀ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਪਾਰ, ਸਹਸ ਸਿਆਣਪਾ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਫਿਰ ਗਾਂ ਇਹ ਚਾਰ ਸਿਧਾਂਤ ਸਨ, ਮਹਾਰਾਜ ਨੇ ਚਾਰੇ ਮਹਾਰਾਜ ਨੇ ਬਾਣੀ ਆਰੰਭ ਹੁੰਦਿਆਂ ਹੀ ਚਾਰਾਂ ਨੂੰ ਪਹਿਲੀਆਂ 'ਚ ਖੰਡਨ ਕੀਤਾ, ਕਿਉਂਕਿ ਇਹਨਾਂ ਦਾ ਪ੍ਰਭਾਵ ਬੜਾ ਹੈ। ਇਹ ਸਹਿਜ ਸਿਆਣਪਾ ਲੱਖ ਹੋਏ,
इहदा भाव यह है कि जिहड़े अपने आप च बहुत सियाने बन